ਸਤਿ ਸ੍ਰੀ ਅਕਾਲ। ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਸਵਾਗਤ ਕਰਦੀ ਹਾਂ। ਤਸਵੀਰਾਂ ਜੋ ਤੁਹਾਨੂੰ ਵਿਖਾਵਾਂਗੇ ਹੈਰਾਨ ਕਰ ਦੇਣਗੀਆਂ। ਕਿਰਾਏ ਦੇ ਮਕਾਨ 'ਚ ਰਹਿਣ ਵਾਲੇ ਵਿਅਕਤੀਆਂ ਦੀ ਅਲਮਾਰੀ 'ਚੋਂ ਕਰੋੜਾਂ ਰੁਪਏ ਮਿਲੇ ਨੇ। 2 ਕਰੋੜ ਤੋਂ ਵੱਧ ਦੀ ਰਾਸ਼ੀ ਬਰਾਮਦ ਕੀਤੀ ਗਈ ਹੈ। ਅਧਿਕਾਰੀ ਇੱਥੇ ਦਵਾਈਆਂ ਦੇ ਤਸਕਰ ਦੇ ਘਰ ਛਾਪਾਮਾਰੀ ਕਰਨ ਆਏ ਸੀ। ਇਸੇ ਦੌਰਾਨ ਜਦੋਂ ਉਹਨਾਂ ਨੇ ਅਲਮਾਰੀ ਫਰੋਲੀ ਤਾਂ ਉਹਨਾਂ ਨੂੰ ਕਰੋੜਾਂ ਰੁਪਏ ਮਿਲੇ। ਅਲਮਾਰੀ ਦੇ ਵਿੱਚ ਇਹ ਕਰੋੜਾਂ ਰੁਪਏ ਚਿਣ ਕੇ ਰੱਖੇ ਹੋਏ ਸੀ, ਜਿਸ ਤੋਂ ਬਾਅਦ ਅਧਿਕਾਰੀ ਹੈਰਾਨ ਹੋ ਗਏ ਅਤੇ ਉਹਨਾਂ ਨੂੰ ਨੋਟ ਗਿਣਨ ਦੇ ਲਈ ਮਸ਼ੀਨਾਂ ਮੰਗਵਾਉਣੀਆਂ ਪਈਆਂ। ਇੱਥੋਂ ਹੀ ਖਾਂਸੀ ਦੀ ਦਵਾਈ ਵੀ ਬਰਾਮਦ ਹੋਈ ਹੈ, ਜਿਸ ਦੀ ਲੋਕ ਤਸਕਰੀ ਕਰਦੇ ਸੀ ਤੇ ਮੋਟਾ ਪੈਸਾ ਕਮਾਉਂਦੇ ਸੀ। ਨਾਲ ਹੀ ਵੱਡੀ ਮਾਤਰਾ ਦੇ ਵਿੱਚ ਸੋਨਾ ਵੀ ਬਰਾਮਦ ਹੋਇਆ ਹੈ।